तो अभी हम आए हैं ऊपर छत पे, सारे हम ऊपर छत पे आए हुए हैं। इधर एक ही पी रही है पानी। ये देख लो, ये सारे मेरे कज़न और ये निके, ये मेरी भतीजी है, आमिर की बेटी। आप मेरी पप्पो? हाँ ये मैं भी इसकी पप्पा हूँ। ये चाचू की बेटी है रम्या, ये चाचू की बेटी समिया, ये सिर्फ समिया और वो सारे कजन्स छत पे आए हो मैं सारे के सारे। ये पतंगबाजी हो रही है। देखो सारे मिले हो मैं, ये देखो अब क्या क्या काम होने लगे यहाँ पे, रील बनने लगी है जिंदगी में पहली और आखिरी दफा। चलो चलो सीरियस हो जाओ। हाय नहीं मेरी दुल्हन देखियो आइयो चेक नहीं होंगी समझा सही कर नहीं तू कॉपी क्यों करनी अपना कर नहीं तो और की बारे होंगी कर देने ना क्यों बंदा डिफरेंट कर दी है। चलो फिर करो पेश आप ही। हां चल पेश नहीं अच्छा 1 2 3 गो जो भाई चल रहा हूं मैं जिंगल वाला चल जिंगल लाला हु लाला हु लाला जिंगल हु लाला हु लाला ਉਹ ਬੋਤਲ ਮੈਂ ਉਹਨਾਂ ਦੇ ਸਾਹਮਣੇ ਰੱਖੇ ਆਈ ਆ। ਇਹਨੇ ਕੈਮਰੇ ਦੇ ਪਿੱਛੇ 10 ਦਾ ਨੋਟ ਲਾਇਆ ਹੈ ਕਿ ਸਾਰੇ ਆਏ ਆ ਦੇਖਣ ਹੈ ਬੋਤਲ ਤਾਂ ਇਹਨੇ ਟੇਬਲ ਤੇ ਰੱਖੀ ਆ ਆਪਣੀ। ਕਿਹੜੀ ਬੋਤਲ? ਸਪਰਾਈਟ ਆਇਆ ਕਹਿੰਦੇ ਅਮਨ ਨੂੰ ਵੱਡੀ ਸਾਰਿਆਂ ਨਾਲ ਵੱਡੀ ਲਿਆਣੀ ਚਾਹੀਦੀ ਸੀ। ਉੱਪਰ ਦੇ ਇਹ ਕਦੇ ਮੇਰਾ ਗਲਾ ਹੀ ਪੈ ਗਿਆ ਬੋਤਲ ਇੱਥੇ ਸੁੱਟੋ ਯਾਰ ਜਿਹੜੀ ਉਹ ਛਿਲ ਰਹੇ ਹੋ ਉੱਥੇ ਨਾਲ ਸੁੱਟ ਰਹੇ ਹੋ ਇਹਦੇ ਸੁੱਟੋ ਬਾਜੀ ਮੇਰੇ ਹੱਥ ਬਾਜੀ ਮੇਰਾ ਬਾਜੀ ਮੇਰੇ ਹੱਥ 'ਚ ਆ ਮੈਂ ਤੁਹਾਡੀ ਪਕੜ ਤੇਰਾ ਦਿਲ ਸੁਣਾ ਅੰਦਰ ਮੈਂ ਕਿਹੜਾ ਇਹ ਸਮਿਆ ਦੀ ਆਵਾਜ਼ ਸੁਣ ਕੇ ਤਾਂ ਨਹੀਂ ਅੱਛਾ ਗਾਂਧੀ ਅੱਛਾ ਗਾਂਧੀ ਜਿਸਕੇ ਉਹਦਾ ਪਹਿਲਾ ਸ਼ੁਰੂ ਦਾ ਵਾਸ਼ਰੂਮ 'ਚ ਯਾਰ ਬਾਹਰ ਵਾਸ਼ਰੂਮ ਨਹੀਂ ਉਹਦੀ ਸੋਫੀ ਮਾਰਦੀਆਂ ਉਦੋਂ ਨਹੀਂ ਸਹੀ ਗਾਂਧੀ ਉਹ ਤੇ ਨਹੀਂ ਭਾਈ ਦਾਵਾ ਸੋਚ ਰਿਹਾ ਸਾਰੇ ਬੈਠੇ ਮੇਰੇ ਰਿਸ਼ਤੇ ਦੀ ਵੀ ਗੱਲ ਕਰ ਬੜੀ ਯਾਰ ਉਹ ਸਮਿਆ ਨੇ ਛੇੜੀ ਸੀ ਅੱਗੇ, ਉਹ ਸਮਿਆ ਨੇ ਛੇੜੀ ਸੀ ਅੱਗੇ। ਨਹੀਂ ਨਹੀਂ ਰਹਿਣ ਦੋ ਬੰਦ ਕਰ ਦੋ ਕਿਉਂ ਬੇਵਜ੍ਹਾ ਦੀਏ ਸਜ਼ਾ ਬਾਜੀ ਹਾਲਤ ਤੂੰ ਸਾਰੀ ਲੈ ਲੈ ਅਨਕੰਫਰਟੇਬਲ और दो बने खत्म हो गए? ਹੋਰ ਬਈ ਬਾਤ ਸਕੇ ਨਹੀਂ ਸੀ नहीं है सी वो हनी शॉपर और छोटा की ओदा नाम है रोमन, ओदे को शॉपर में ਬੈਠੇ ਨੀਂਦ ਆ ਰਹੀ ਹੁੰਦੇ ਚਲੋ ਮੇਰਾ ਸਾਰੇ ਕੰਮ ਬੰਦ ਕਰ ਲੋ ਤੇਰੇ ਗਾਣੇ ਦੇ ਸੁਣਿਆ ਤੋਂ ਬਾਅਦ ਵਾਹ ਚਲ ਆਪਣਾ ਟਾਈਮ ਵੇਸਟ ਕੀਤਾ ਤੇਰੇ ਗਾਣੇ ਦੀ ना स्पेशल टाइम वेस्ट करना है। ਵਾਹ ਵੀਡੀਓ ਬਣਾ ਲਈ ਉਹ ਤੂੰ ਵਾਇਰਲ ਹੋ ਗਿਆ ਕੀ ਪਤਾ खामोशियाँ आवाज है तुम सुनने तो आओ कभी हसोड़ सारे खामोशियाँ ਅਸੀਂ ਕਰਾਂਗੇ आवाज है तुम यार मेरा कंफ्यूज कर देता यार हम आप कहाँ से कंफ्यूज कर रहे हैं? ਨਹੀਂ कौन दो भाई नहीं जिथों बंदा आप भी आड़े जाए ना तो कोई बैठा होएगा तो उन्होंने कहेगा तू कंफ्यूज ਉਹ ਚੱਲ ਇਹਨਾਂ ਸਾਰਿਆਂ ਨੇ ਕੰਫਿਊਜ਼ ਹੀ ਕਰਨਾ ਹੈ, ਗੱਲ ਹੈ ਕੋਈ ਗੱਲ ਨਹੀਂ। बात करने को कहने दो इनको जरा खामोशियाँ तेरी मेरी खामोशियाँ ਕੱਪੜੇ ਦਵਾਂ खामोशियाँ ਨਹੀਂ ਮੂੰਗਫਲੀ लिपटी हुई ਮੈਂ ਮੂੰਗਫਲੀ ਦਾ ਫਾਂਸੀ खामोशियाँ खिड़कियाँ ਤੁਹਾਡੀਆਂ ਅਸਲ ਪਿਆਰੀਆਂ ਹੋ ਅਗਲਾ क्या उस गली ਇਹਨੂੰ ਮੰਜੀ ਡਾ ਦਿਓ। ਮੈਂ ਕਿਹਾ ਮੰਜੀ ਅੰਦਰ ਹੋਏਗੀ ਤੇ ਨਾਵਾਂਗਾ ਮੈਂ ਮੰਜੀਆਂ ਤੇ ਬਾਹਰ ਚਲੀ ਗਈ जहाँ से जमाने को गुजरे जमाना हुआ क्या नहीं आता ਯਾਰ ਗੱਲ ਸੁਣੋ ਮੇਰੀ ਓਏ ਇੱਕ ਮਿੰਟ ਚਾਰ ਜਣੇ ਇੱਧਰ ਬਹੁਤ ਚਾਰ ਜਣੇ ਇੱਧਰ
ਇੱਕ ਜਣਾ ਗਾਏਗਾ ਫਿਰ ਇਧਰੋਂ ਯਾਰ ਜਿਹਨਾਂ ਰਾਗ ਸਹੀ ਆਉਂਦਾ ਨਾ ਉਹ ਸ਼ੁਰੂ ਰਾਗ ਨਹੀਂ ਆਉਂਦੀ ਸਹੀ ਤੇ ਫੇਰ ਹੀ ਚੱਲ ਤੂੰ ਸੁਣਾ ਰਾਗ ਸ਼ੁਰੂ ਕਰਾ ਯਾਰ ਮੈਂ ਵਿੱਚ ਬੈਠਾ ਭਾਈ ਇਹਨਾਂ ਦੇ ਸੈਂਟਰ 'ਚ ਮੈਂ ਇਹਨਾਂ ਦਾ ਫੈਸਲਾ ਕਰੂੰਗਾ ਬੰਦਾ ਚਾਹੀਦਾ ਸਾਨੂੰ ਫੈਸਲੇ ਵਾਲਾ ਪਿੱਟੇ ਨੂੰ ਮੇਰਾ ਹਾਂ ਫੈਸਲੇ ਵਾਲਾ ਬੰਦਾ ਚਾਹੀਦਾ ਕੀ ਅਮਰ ਦੇ ਮੂੰਹ ਆਨੂੰ ਕੀ ਕਰੇ ਜਾਓ ਯਾਰ ਪਹਿਲਾਂ ਵੱਡਿਆਂ ਨੂੰ ਦਿਓ ਉੱਤਰ ਕੀਜੀਏ ਨਹੀਂ ਆ ਭਾਈ ਭਈ ਅਮਰ ਇੱਧਰ ਵੇਖਿਓ ਜਰਾ ਇਹਨੂੰ ਡੱਬਾ ਵੀ ਆਨੂੰ ਕਰਨਾ ਭਈ ਅਮਰ ਨਹੀਂ ਹੈ ਵੀਡੀਓ 'ਚ ਇਹਨੂੰ ਕਦੋਂ ਮਜ਼ੇਦਾਰ ਜਿਹਦੇ ਕੋ ਬਰਾਊਨ ਵਾਲਾ ਜੇ ਹੁਣ ਅਮਰ ਓਏ ਆ ਗਿਆ ਐਦਾਂ ਆ ਵੀ ਇੱਧਰ ਆ ਅੱਗ ਤੋਂ ਥੋੜਾ ਪਿੱਛੇ ਕਰ ਨਹੀਂ ਬਾਤ ਕਾਦੀ ਹੁੰਦੀ ਵਾਲੀਬਾਲ ਆਪਾਂ ਵੀ ਮੈਚ ਲਾਈ ਹੁੰਦਾ ਨਾ ਜਾਣਦੇ ਆਪਣੀਆਂ ਭੈਣਾਂ ਨੇ ਹੁਣ ਐਨ ਕਰਕੇ ਮੂੰਹ ਮਿੱਠਾ ਕਰ ਭਾਜੀ ਕਹਦਾ ਇਹਨੂੰ ਲਿਆ ਦਬਾ ਫੇ ਯਾਰ ਬਰਫੀ 2 ਵਾਰੀ ਲੈ ਲਿਆ ਭਾਈ ਤਾਂ ਜੀ ਨੂੰ ਬਰਫੀ ਦੋ